मैं पाकिस्तान से माला माल होके आया। लोग उसे सिर्फ धन दौलत से तोलते हैं, लेकिन दुनिया में सबसे बड़ी दौलत होती है प्यार मोहब्बत और मान सम्मान की दौलत। इस दौलत से बड़ी दुनिया में कोई दौलत नहीं है। सुना था कि तिजोरी से पैसे निकालो तो पैसे कम हो जाएंगे, पूल से पानी निकालो तो पानी कम हो जाएगा, लेकिन अगर प्यार बांटोगे तो 100 गुने बढ़ जाएगा। मुझे लगता है कि वो 100 गुने नहीं, 1000 गुने बढ़ा। ये सबसे बड़ी चीज है, क्योंकि हम दोस्त की हैसियत से वहां गए थे। दूसरी बात है, हम लोग अरदास किया करते हैं, और परमात्मा मांगने से नहीं नियत से देता है। कि अगर परमात्मा को ये विश्वास हो जाए, ये मैंने अनुभव किया है कि ये विश्वास हो जाए कि सामने वाले की नियत साफ है, तो बिन मांगे सब कुछ मिल जाता है। असी अरदास करते हैं जी कि विछड़े विछड़े गुरतामा दे दर्शन दीदारे। ये अरदास होंदी है, ये हर पंजाबी हर सिख गुरुद्वारे च, हिंदू मुसलमान सिख, क्योंकि सिख धर्म सब नूं मंदा है। विछड़े गुरतामा दे दर्शन दीदारे, वो जदों कोई जरनैल और कोई शासक तुहाडी झोली च पावे और उहदा आश्वासन दवे बगैर मंगे बगैर कहे, ते उस तों वड्डी दौलत विश्वास दी और आस दी कोई धरती ते हो ही नहीं सकदी। गुरु नानक देव पातशाह जिद्दां पृथ्वी घूमदी है ना सूरज अगे, साढ़े सूरज वो ने, साढ़े चानण मनारे वो ने, साड़ी धुंद मिटाउण वाले बाबा नानक ने, असीं उहनां दे इर्द गिर्द ही घूमदे हां। ते ननकाणा साहब दे लांघे दी गल जिहड़ी भावां जरनैल साहब होण ते होरां ने जिहड़ी कीती है, उहदे नाल मैनूं बड़ा मेरा विश्वास वधिया। जिथे मैं गया, ऐ तुसीं मेहता साहब नूं पुछो किन्नी मुहब्बत। कई बार जदों संपर्क टुटदा है, जब संपर्क टूटता है तो संदेह पैदा होता है, और संदेह के धरातल पे आत्मविश्वास पिघल जाता है। मुझे लगता है ये संपर्क बना रहना चाहिए, किसी को वो एक कदम चलना चाहिए, इस नफरत की आग को ठंडा करना चाहिए, शुरुआत होनी चाहिए। सो ये सब जो 2 दिन में हुआ है, शायद मेरी जिंदगी सारी उम्र में मुझे ना मिला हो जो इन 2 दिनों में मुझे मिला। इस करके मैं दोनों पासियां दा धन्नवाद करदा, जिन्हें निंदा कीती उन्हां दे लई मैं दुआ करदा। लेकिन उत्थे मैनूं लगदा है सारी जिवें कायनात चुकी हुंदी है ना प्यार मुहब्बत, उस तरह दा मैं महसूस कीता। और मैं चाहांगा कि जिहड़ी पहल कीती है, एक छोटी जी फाउंडेशन है, इस फाउंडेशन नूं वड्डा कीता जा सकता है और इहदे उत्ते इमारतां खड़ियां हो सकदियां जिहड़ियां कि गले मिले उस पे बड़े इतराज़ हो रहे हैं। भाई मेरी बात समझो कि भाई अगर कोई मैनू आके कहे कि भाई आपां बरादरियां नूं भी शेयर करदे हां ते अज मैं कोई खुशखबरी देनी है, ते तुसीं उत्थों 3 जरनैल लंघे, सब नूं मिलना सी उहनां ने, ਤੁਹਾਨੂੰ ਬਿਠਾਉਂਦੇ ਹੋ ਉਹਨੇ, ਤੁਸੀਂ ਗੈਸਟ ਬਣ ਕੇ ਗਏ ਹੋ, ਤੁਹਾਨੂੰ ਕਹਿੰਦੇ ਇੱਥੇ ਬੈਠੋ। ਮੈਂ ਪਹਿਲਾਂ ਮਹਿਤਾ ਸਾਹਿਬ ਨਾਲ ਬੈਠਾ ਸੀਗਾ, ਫਿਰ ਉਹਨਾਂ ਨੇ ਮੈਨੂੰ ਲਿਜਾ ਕੇ ਪਹਿਲੀ ਰੋਅ ਦੇ ਵਿੱਚ ਬਿਠਾ ਛੱਡਿਆ। ਉੱਥੇ 3 ਜਰਨੈਲ ਬਾਜਵਾ ਸਾਹਿਬ ਨੇ ਇਹ ਕਿਹਾ ਕਿ ਜਦੋਂ ਬਾਬਾ ਨਾਨਕ ਦਾ 550ਵਾਂ ਤੁਸੀਂ ਗੁਰਪੁਰਬ ਮਨਾਓਗੇ ਤਾਂ ਅਸੀਂ ਲਾਂਘਾ ਖੋਲ੍ਹ ਦਿਓ। ਹੁਣ ਵੇਖੋ ਜਦੋਂ ਕੋਈ ਇਹੋ ਜਿਹੀ ਗੱਲ ਕਹੇ, ਬਾਬਾ ਨਾਨਕ ਦਾ ਨਾਂ ਲਵੇ, ਤਾਂ ਭਾਈ ਉਹ ਤਾਂ ਤੁਹਾਡੇ ਲਈ ਸਭ ਕੁਛ ਹੀ ਲੈ ਕੇ ਆ ਗਿਆ ਨਾ, 40 ਸਾਲਾਂ ਦੇ ਲੱਗੇ ਆ, ਹੈ ਕਿ ਨਹੀਂ? ਉਸ ਤੋਂ ਵੱਡੀ ਸ਼ੁਰੂਆਤ ਕੀ ਹੋ ਸਕਦੀ ਹੈ? ਸੋ ਇਸ ਕਰਕੇ ਪ੍ਰਧਾਨ ਮੰਤਰੀ ਕਰੇ, ਸੈਨਾ ਦਾ ਮੁਖੀ ਕਰਦਾ ਪੈਦਾ ਮੰਗੋ, ਨਹੀਂ ਨਹੀਂ ਨਹੀਂ, ਫੈਸਲਾ ਫੂਸਲਾ ਕੋਈ ਨਹੀਂ ਹੋਇਆ ਐਵੇਂ ਯਾਰ। ਦੇਖੋ ਨਾ, ਇੱਕ ਤਾਂ ਗੱਲ ਦੇਖੋ, ਰਾਈ ਦਾ ਪਰਬਤ ਬਣਾਉਣਾ, ਇਹ TRP ਬਣਾਉਣੀ, ਇਹ ਨਾ ਕਰ ਮਿੱਤਰਾ, ਇਹ ਫੈਸਲਾ ਨਹੀਂ, ਇਹ ਆਸ਼ਵਾਸਨ ਨੇ। ਫੈਸਲੇ ਹਮੇਸ਼ਾ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਔਰ ਉਹ ਸਰਕਾਰਾਂ ਦੇ ਹਿੱਸੇ ਹੀ ਹੁੰਦੇ ਆ, ਅਤੇ ਫਿਰ ਇਕੱਲੇ ਉਹਨਾਂ ਦੀ ਗੱਲ ਕਿਉਂ ਕਰਦੇ ਹੋ, ਫਿਰ ਬਾਕੀ ਸਾਰੇ ਹੁਕਮ ਵੀ ਉੱਥੋਂ ਹੀ ਆਉਂਦੇ, ਗੱਲ ਨੂੰ ਸਮਝ ਲਓ। ਅਤੇ ਇਸ ਕਰਕੇ ਇਹ ਗੱਲਾਂ ਨਾ ਕਰੀਏ ਆਪਾਂ, ਆਪਾਂ ਇਹਨੂੰ ਇੱਕ ਪੋਜ਼ਿਟਿਵ ਨੋਟ ਦਈਏ, ਇਹਨੂੰ ਸਕਾਰਾਤਮਕ ਸੋਚ ਦਈਏ, ਕਿਉਂਕਿ ਜੇ ਇਹ ਮੁਲਕ ਨੇੜੇ ਆਉਂਦੇ ਆ ਤਾਂ ਇੱਕ ਬੜੀ ਪੋਜ਼ਿਟਿਵ
ਸਕਾਰਾਤਮਕ ਸੋਚ ਸਾਹਮਣੇ ਆਉਂਦੀ ਹੈ ਸਾਡੇ ਸੱਭਿਆਚਾਰਕ ਰਿਸ਼ਤੇ ਸਾਡੇ ਭਾਈ ਅਸੀਂ ਦੇਖੋ ਇਹ ਤਾਂ ਸਰਕਾਰਾਂ ਨੇ ਕਰਨਾ ਲੇਕਿਨ ਇੱਕ ਪਹਿਲ ਹੋਈ ਹੈ ਔਰ ਪਹਿਲ ਬੜੀ ਪੋਜ਼ਿਟਿਵ ਹੋਈ ਹੈ ਸਕਾਰਾਤਮਕ ਹੋਈ ਹੈ ਇਹ ਪਹਿਲਾਂ ਨਹੀਂ ਹੋਈ ਸੀ ਅਤੇ ਇਹ ਮਤਲਬ ਖਾਨ ਸਾਹਿਬ ਦੀ ਸਟੇਟਮੈਂਟ ਦੇ ਨਾਲ ਮਿਲਦੀ ਜੁਲਦੀ ਹੈ ਕਿ ਕੋਈ ਇੱਕ ਕਦਮ ਵਧੇ ਅਤੇ ਅਸੀਂ ਦੋ ਵਧਾਂਗੇ ਤੇ ਇਹੀਓ ਗੁਜ਼ਾਰਿਸ਼ ਹੈ ਇਹੀਓ ਨੀਵੇਂ ਹੋ ਕੇ ਕਹਿਣਾ ਕਿ ਕੋਈ ਇੱਕ ਕਦਮ ਤੁਰੇ ਬਹੁਤ ਗੱਲਾਂ ਸੀ 45 ਮਿੰਟ ਬੈਠੇ ਪੁੱਛੋ 45 ਮਿੰਟ ਅਸੀਂ ਜਿਹੜੀ ਵਰਲਡ ਕੱਪ ਦੀ ਵਿਨਿੰਗ ਟੀਮ ਸੀ ਉਹਦੇ ਨਾਲ ਅਸੀਂ ਦੋ ਹਿੰਦੁਸਤਾਨੀ ਸੀਗੇ ਸਭ ਤੋਂ ਅੱਗੇ ਬੈਠੇ ਅਤੇ ਨਾਲ ਉਹ ਵਿਨਿੰਗ ਟੀਮ ਪੂਰੇ ਵਿਚਾਰ ਹੋਏ ਲੇਕਿਨ ਉਹ ਬੰਦ ਕਮਰਿਆਂ ਦੀਆਂ ਗੱਲਾਂ ਨੇ ਉਹ ਸਾਰਿਆਂ ਦੇ ਨਾਲ ਸਾਂਝੀਆਂ ਕਰਨ ਵਾਲੀਆਂ ਦੇਖੋ ਇੱਕ ਬਾਤ ਸੁਣੋ ਰਿਲੇਸ਼ਨਸ ਵਗੈਰਾ ਕੀ ਬਾਤ ਸਰਕਾਰਾਂ ਕਰੇਗੀ ਹਮਾਰੇ ਸਾਥ ਇਨਫਾਰਮਲੀ ਬਹੁਤ ਬਾਤੇਂ ਹੋਈ ਹੈ ਲੇਕਿਨ ਉਹ ਮੇਰਾ ਦਾਇਰਾ ਨਹੀਂ ਹੈ ਮੇਰਾ ਦਾਇਰਾ ਇੱਕ ਦੋਸਤ ਕਾ ਹੈ ਅਮਨ ਅਮਾਨ ਪਿਆਰ ਔਰ ਉਸ ਇੱਕ ਬਾਤ ਆਪ ਸਮਝ ਲਓ ਜਬ ਦੋਸਤੀ ਕਾ ਪੈਗਾਮ ਵੀ ਭੇਜਾ ਹੈ ਤੋ ਦੋਸਤੀ ਕੇ ਪੈਗਾਮ ਕੋ ਛੋਟੇ ਸੇ ਕੂਏ ਮੇ ਮਤ ਰੱਖੋ ਉਹ ਸਮੁੰਦਰ ਵਾਲੀ ਬਾਤ ਹੈ ਉਹ ਸਭ ਕੋ ਦੋਸਤੀ ਕਾ ਪੈਗਾਮ ਭੇਜਾ ਭਾਈ ਆਪ ਵਹਾਂ ਗਏ ਹੋ ਸਿਵਾਏ 6-7 ਜੋ ਕ੍ਰਿਕਟਰਸ ਆਪਕੇ ਸਾਥ ਖੇਲੇ ਆਪ ਉਨਕੋ ਜਾਣਤੇ ਹੋ ਔਰ ਕਿਸੀ ਕੋ ਆਪ ਕਹਾਂ ਸੇ ਜਾਣਤੇ ਹੋ ਆਪਕੋ ਕਿਆ ਪਤਾ ਆਪਕੋ ਮੈਂ ਬੈਠਾ ਥਾ ਮਹਿਤਾ ਸਾਹਿਬ ਕੇ ਸਾਥ ਤੋ ਵਹਾਂ ਸੇ ਪ੍ਰੋਟੋਕਾਲ ਕਾ ਆਦਮੀ ਆਪ ਇਨਹੀਂ ਸੇ ਪੁੱਛੀਏ ਇਨਹੀਂ ਕੀ ਜ਼ਬਾਨੀ ਕਿ ਪ੍ਰੋਟੋਕਾਲ ਕਾ ਬੰਦਾ ਆਇਆ ਉਸਨੇ ਕਹਾ ਜੀ ਆਪ ਫਰੰਟ ਰੋ ਮੇ ਬੈਠੋ ਮੈਂ ਕਿਹਾ ਯਾਰ ਮਹਿਤਾ ਸਾਹਿਬ ਕੋ ਸਾਥ ਮੇ ਲੈ ਕੇ ਚਲੋ ਤੋ ਉਹਨਾਂ ਨੇ ਕਹਾ ਜੀ ਨਹੀਂ ਇੱਕ ਹੀ ਸੀਟ ਹੈ ਆਪ ਹੀ ਚਲੇਂਗੇ ਮੈਂ ਕਿਹਾ ਚੱਲ ਬਈ ਫਿਰ ਲੈ ਚੱਲ ਅਤੇ ਉੱਥੇ ਜਾ ਕੇ ਉਹਨੇ ਮੈਨੂੰ ਭਾਤਾ ਹੁਣ ਅਬ ਹੁਣ 80 ਬੰਦੋ ਮੇ ਕੌਣ ਕੌਣ ਹੈ ਹਾਊ ਡੂ ਆਈ ਨੋ ਅਬਾਊਟ ਦੈਟ ਪਰ ਬੀਜੇਪੀ ਜਿਹੜੀ ਐਲੀਗੇਸ਼ਨ ਲਾ ਰਹੀ ਚੱਲ ਯਾਰ ਉਹਦਾ ਬੀਜੇਪੀ ਨੇ ਐਲੀਗੇਸ਼ਨ ਲਾਇਆ ਉਹ ਯਾਰ ਉਹ ਮੈਂ ਕਹਿੰਦਾ 10 ਗੁਣਾ ਕੋਈ ਐਲੀਗੇਸ਼ਨ ਲਾ ਲਾ ਮੈਂ ਕੋਈ ਉਹਦਾ ਜਵਾਬ ਦੇਣਾ ਹੈ ਲੰਮੀ ਉਮਰ ਦੀ ਦੁਆ ਉਹਨਾਂ ਦੀ